ਯੂਸਫ ਯੋਹਾਨਾ ਨੇ ਜਿਹੜੀ ਅਨਿਲ ਕੁੰਬਲੇ ਦੀ ਬਕਵਾਸ ਸੁਣ ਕੇ ਸੈਲਾ ਮੈਂ ਸ਼ੁਐਬ ਅਖਤਰ ਵਾਂਗੂ ਬੱਲਾ ਮਾਰਦੇ ਨੇ ਓਏ ਬੜਦੇ ਘਰ ਵਿੱਚ ਬੜਦੇ ਯਾਰਾਂ ਨੂੰ ਤੜੀ ਓਏ ਬਟਾ ਤੂੰ ਮਰ ਕਿਉਂ ਨਹੀਂ ਗਿਆ ਓਏ ਮੇਰੇ ਸੇ ਸ਼ੇਵਿੰਗ ਕਰੀਮ ਲੈ ਆਇਆ ਕਿ ਨਹੀਂ ਲੈ ਆਇਆ ਜਾ ਰਿਹਾ ਵਾ ਤੂੰ ਭਾਵੇਂ ਸਾਡਾ ਰਹੋ ਮਸਤ ਮੇਰੇ ਨਾਲ ਹੀ ਹੈ ਇੱਥੇ ਕੀ ਕਰ ਰਹੇ ਆ ਮੈਂ ਨਾਰੇ ਪਾਕਿਸਤਾਨ ਤੇ ਚੜ ਰਿਹਾ ਆਓ ਧੋਨੀ देखना अभी इस तारा प्लस का दौर है जेड़ा एहो जे ड्रामे बनाता है कि जिंदा हकीकत दे नाल कोई ताल्लुक ही नहीं होंदा अभी तू घर जा ते सितारा प्लस देख ते ओदे मुताबिक ड्रामा बना बड़ साहब बिल्कुल एहो जा बनना चाहिए था। वो सितारा प्लस नहीं बनाता बिल्कुल एहो जा ऐ मैं की कर बैठा आखिर में ऐसी शह चुकना भूल के मैं सकना जे चंडालिका मैनू छटके चली गई किन्ना झूठ बोलोगे अब्बा जी बस करो ऐस तो पहले शैतान ताड़े को पनाह मंगे पनाह मंगे पनाह मंगे वाह मौला वाह अजकल दी औलाद ते अपने प्यो दे क्यों पिछे पै गए कोई गल नहीं बाजी तुसी मैनू हुक्म दिओ मैं तुहाडे लई पराठे बना के लै आनी आं हाँ पुत्र तेरा ते खीर दा ही सारा है जे बाथरूम दा ते चंडालका दा वास चले ते उते मैनू अपने हाथी मार दे हाँ हाँ असी ते तुहाडे दुश्मन आ नहीं पुत्र मैं सब सुन लिया है तनु साडे इलावा ते होर कोई नजर नहीं आंदा कार बह बह के तुहाडे ढिड विच जाले लग गए ने ਬੁੱਢੇ ਨਹੀਂ ਹੋ ਗਏ ਸਾਰਾ ਦਿਨ ਘਰ ਬੈਠੇ ਰਹਿੰਦੇ ਹੋ ਪੁੱਤਰ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ ਬੋਟੀਆਂ ਵੇਖ ਕੇ ਤੇ ਤੁਸੀਂ ਸ਼ੁਐਬ ਅਖਤਰ ਨਾਲੋਂ ਵੀ ਲੰਬਾ ਸਟਾਰਟ ਲੈਂਦੇ ਹੋ ਭੁੱਲ ਗਈ ਏ ਜਦੋਂ ਇੱਕ ਵਾਰੀ ਬਿੱਲੀ ਨੇ ਅੱਬਾ ਜੀ ਦੇ ਹਿੱਸੇ ਦੀ ਬੋਟੀ ਹਾਂਡੀ ਚੋਂ ਚੁੱਕ ਕੇ ਨੱਸ ਗਈ ਸੀ ਤੇ ਅੱਬਾ ਜੀ ਨੇ ਰਾਵੀ ਤੱਕ ਉਹਦਾ ਪਿੱਛਾ ਕੀਤਾ ਸੀ ਪਿੱਛੇ ਰਾਵੀ ਚ ਛਾਲ ਮਾਰ ਕੇ ਬਿੱਲੀ ਦਾ ਢਿੱਡ ਚੀਰ ਕੇ ਬੋਟੀ ਕੱਢੀ ਤੇ ਖਾ ਗਏ ਪੁੱਤਰ ਬਸ ਬਹੁਤ ਹੋ ਗਿਆ ਹੁਣ ਜੇ ਬੋਟੀ ਚਾਹੀਦੀ ਹੈ ਤੇ ਕੰਮ ਵੀ ਕਰਨਾ ਪਏਗਾ ਸਾਰਾ ਦਿਨ ਘਰ ਬੁੱਢੀਆਂ ਵਾਂਗਰ ਬੈਠੇ ਰਹਿੰਦੇ ਨੇ ਬਾਹਰ ਜਾਓ ਕਮਾਓ ਪਤਾ ਲੱਗੇ ਕੀ ਭਾਅ ਵਿਕਦੀ ਹੈ
जल्दी से भाग। हाँ सोनालिका। ए मैं की सुन रही हूँ। की सोनालिका? एहो ही कि तुसी अज फिर 6 बोटियां पका रहे हो। हाँ सोनालिका, ऐ ते रोज दी गल है। पर जदों मैं क्या सी, अज सिर्फ और सिर्फ 5 बोटियां पकन दियां। फिर तुसी 6 बोटियां क्यों मंगवाईयां? हाँ सोनालिका, ऐ सच है। पर क्यों झलसे भाभी, क्यों? की होया? जेब्बा जी 2 बोटियां खा लेंगे। झलसे भाभी, गल बोटियां दी नहीं, इस घर दी परंपरा दी है। मेरे तो वक्त तुसी आप इस घर की परंपरा नु मानदे हो, फिर भी? पर चंडालिका, परंपरा इंसान वास्ते होंदी है, इंसान परंपरा वास्ते नहीं। बस झुलसी भाभी, बस। हुण तुसी चंडालिका नूं ललकारिया है। तुसी आज तक चंडालिका दा असल रूप नहीं वेख्या। अज तुहानूं चंडालिका दसेगी कि उहनूं चंडालिका क्यों कहिंदे ने। अज दे बाद चंडालिका ताड़ा ते इस तूफानी परिवार दा सुख ते शांति सब मुका देगी। बस चंडालिका, बस। मैं ऐस कर दी परंपरा नु बचाने वास्ते कसम खा दी। ऐस कार विच हांडी पकाना मेरी जिम्मेदारी है, ते जुलसी अपनी जिम्मेदारी निभाना खूब जान। मैं जाननी हां कि तू कई बारी मेरी हांडी विच मर्चा पाईयां, नमक तेज कीता, तेरी चोरी करके खादी, पर मैं कुछ नहीं बोली। याद रखी, हुण इहो जी कोई हरकत ना करें। मैं पुलिस विच रिपोर्ट लिखा दिती है कि तू बोटियां चोरी करके खानी है। जे इस वारी बोटी चोरी कीती तो याद रखी, मुलाकात सीधी कोर्ट विच होगी। ये ते वक्ती दस्तेगा छुलसी भाभी। जी भाईजान, तुसी कौन? तुसी मैनू नहीं जानदे? तुसी इस परिवार दे सदस्य नहीं? ऐ ते ताडी गलतफहमी है। मतलब ऐ कि मैं ताडा नजायज पुत्तर हां। की जी
ਲੇਕਿਨ ਤੂੰ ਤੇ 2343ਵੇਂ ਐਪੀਸੋਡ ਜਾਣਾ ਸੀ। ਲੇਕਿਨ ਫਿਰ ਵੀ ਮੈਂ ਆ ਗਿਆ। ਹਾਲੀ ਤੇ ਮੈਂ ਦੂਜਾ ਵਿਆਹ ਹੀ ਨਹੀਂ ਕੀਤਾ ਤੇ ਤੂੰ ਫਿਰ ਕਿੱਥੋਂ ਆ ਗਿਆ? ਓ ਯਾਰ, 17+ ਦਾ ਅਹੀ ਤੇ ਕਮਾਲ ਏ। ਆਉਣ ਤੇ ਜਾਣ ਲਈ ਇੱਕੋ ਸੀਨ ਚਾਹੀਦਾ ਹੁੰਦਾ। ਲੇਕਿਨ ਤੂੰ ਕਿਸ ਲੌਜਿਕ ਦੇ ਤਹਿਤ ਆ ਗਈ? ਉਹ ਪਾਗਲਾ, ਜਦੋਂ ਤੂੰ ਕੰਟਰੈਕਟ ਸਾਈਨ ਕੀਤਾ ਸੀ ਉਦੋਂ ਸ਼ਿਕ ਨੰਬਰ 213 ਨਹੀਂ ਪੜ੍ਹੀ ਸੀ? ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਤੁਸੀਂ ਕਦੀ ਵੀ ਜੰਮ ਸਕਦੇ ਹੋ ਅਤੇ ਕਦੀ ਵੀ ਮਰ ਸਕਦੇ ਹੋ। ਲੌਜਿਕ ਸਮਝਣਾ ਤੁਹਾਡਾ ਕੰਮ ਨਹੀਂ, ਇਹ ਹੁਣ ਰਾਈਟਰਾਂ ਦਾ ਕੰਮ ਹੈ ਜਿਹੜਾ ਇੱਟਾਂ ਟੁੱਕਦੇ ਸਨ। ਜਿਹੜੇ ਸਿਰਫ ਇਹੀ ਜਾਣਦੇ ਨੇ ਕਿ ਡਰਾਮਾ ਬਿਲਡਿੰਗ ਦੇ ਵਾਂਗਰ ਵਧਾਈ ਜਾਣਾ ਵਧਾਈ ਜਾਣਾ। ਲੇਕਿਨ ਲੋਕ ਹੀ ਸੋਚਣਗੇ। ਅਸੀਂ ਉਹਨਾਂ ਨੂੰ ਕਿਹੜਾ ਸੋਚਣ ਦਾ ਮੌਕਾ ਦਿੰਦੇ ਹਾਂ ਕਿ ਕੌਣ ਕਿਹਦਾ ਪਿਓ ਹੈ ਅਤੇ ਕੌਣ ਕਿਹਦਾ ਪੁੱਤਰ ਹੈ? ਅਤੇ ਜਦੋਂ ਤੱਕ ਉਹਨਾਂ ਨੂੰ ਪਤਾ ਚੱਲਦਾ ਬੜੀ ਦੇਰ ਹੋ ਗਈ ਹੁੰਦੀ ਹੈ। ਲੇਕਿਨ ਫਿਰ ਵੀ ਬਸ ਯਾਰ, ਡਿਊਰੇਸ਼ਨ ਪੂਰੀ ਨਹੀਂ ਹੋ ਰਹੀ ਸੀ। ਮੈਂ ਤਾਂ ਡਿਊਰੇਸ਼ਨ ਪੂਰੀ ਕਰਨ ਆਇਆ ਅਤੇ ਤੈਨੂੰ ਪਤਾ ਹੈ 17+ ਦੇ ਡਰਾਮਿਆਂ ਦੇ ਵਿੱਚ ਪਹਿਲਾਂ ਡਿਊਰੇਸ਼ਨ ਪੂਰੀ ਕਰਨ ਆਉਂਦੇ ਨੇ ਕਰੈਕਟਰ ਅਤੇ ਉਹਦੇ ਬਾਅਦ ਸਟਾਕ ਕਰੈਕਟਰ ਬਣ ਜਾਂਦੇ ਨੇ। ਆਖਿਰ ਤੂੰ ਚਾਹੁੰਦਾ ਕੀ ਹੈ? ਕੁਝ ਖਾਸ ਨਹੀਂ। ਅਤੇ ਫਿਰ? ਬਲਕਿ ਮੈਂ ਤਾਂ ਜੋ ਚਾਹੁੰਦਾ ਸਾਂ ਮੈਨੂੰ ਮਿਲ ਗਿਆ। ਕੀ ਯਾਰ, ਡਰਾਮੇ 'ਤੇ ਆਉਣ ਦਾ ਪਹਿਲਾ ਚਾਂਸ, ਅਤੇ ਜੇ ਮੈਂ ਜਿਸ ਦਾ ਕਸੂਰ 'ਤੇ ਰਹਿੰਦਾ ਤਾਂ ਮੇਰੇ 'ਤੇ ਦੰਦ ਡਿੱਗਣ ਵਾਲੇ ਹੋ ਜਾਣ। ਅਤੇ ਬਸ ਮੈਂ ਤੈਨੂੰ ਇਹੀ ਯਾਦ ਕਰਾਉਣ ਆਇਆ ਸਾਂ ਕਿ ਦੂਜਾ ਵਿਆਹ ਜ਼ਰੂਰ ਕਰ ਲਵੀਂ ਤਾਂ ਕਿ ਮੈਂ 2343ਵੇਂ ਐਪੀਸੋਡ 'ਚ ਆ ਜਾਵਾਂ। ਓਕੇ, ਜੇ ਨਾ ਵੀ ਕੀਤਾ ਤਾਂ ਕੋਈ ਗੱਲ ਨਹੀਂ, ਜਮਨਾ ਤਾਂ ਮੈਂ ਹੈ ਹੀ ਹੈ, ਤੂਫਾਨੀ ਨਹੀਂ ਤਾਂ ਗੁਫਾਨੀ ਪਰਿਵਾਰ 'ਚ ਹੀ ਸਹੀ। ਹਾਂ, ਅਤੇ ਬਸ ਯਾਦ ਰੱਖੀ ਤੂੰ ਇਹ ਗੰਦ ਜ਼ਰੂਰ ਪਾਉਣਾ ਤਾਂ ਕਿ ਸਾਡੇ ਐਪੀਸੋਡ ਅੱਗੇ ਨੂੰ ਵਧਣ। ਓਕੇ, ਅੱਛਾ ਫਿਰ ਰੱਬ ਰਾਖਾ। ਗੱਲ ਹੈ ਜੁਲਸੀ ਭਾਬੀ, ਬੜੀ ਪਰੇਸ਼ਾਨ ਲੱਗਣੀ ਹੈ। ਹਾਂ, ਮੈਂ ਗਿਣ ਕੇ ਹਾਂਡੀ ਵਿੱਚ 6 ਵੋਟੀਆਂ ਪਾਈਆਂ ਸੀ ਅਤੇ ਹੁਣ ਸਿਰਫ 4 ਨੇ, 2 ਪਤਾ ਨਹੀਂ ਕਿੱਥੇ ਗਈਆਂ ਨੇ। ਹੁਣ ਮੈਂ ਤੂਫਾਨੀ ਪਰਿਵਾਰ ਨੂੰ ਕੀ ਮੂੰਹ ਖਾਵਾਂਗੀ? ਇਹ ਵੀ ਤਾਂ ਹੋ ਸਕਦਾ ਹੈ ਨਾ ਕਿ ਉਹ ਵੋਟੀਆਂ ਅੱਬਾ ਜੀ ਖਾ ਗਏ ਹੋਣ। ਇਹ ਤੂੰ ਕੀ ਕਹਿ ਰਹੀ ਹੈ? ਇਹ ਤਾਂ ਮੇਰਾ ਅੰਦਾਜ਼ਾ ਸੀ, ਅੱਗੇ ਤੇਰੀ ਮਰਜ਼ੀ। ਖੀਰ? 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 ਜੁਲਸੀ, ਉਹ ਇੱਕ ਗੱਲ ਕਰਨੀ ਸੀ। ਗੱਲ ਭਾਵੇਂ ਇੱਕ ਭਾਵੇਂ ਦੋ, ਮਤਲਬ ਉਹਦੇ ਦੋ ਹੀ ਹੋਣ। ਉਹ ਕਿਹੜੇ ਦੋ ਮਤਲਬ ਕੱਢਣ ਲੱਗ ਗਏ? ਸਾਹਮਣੇ ਆ, ਸਾਹਮਣੇ ਆ।
ਉਹ ਕੁਝ ਸਿੱਖ ਲੈ, ਕੁਝ ਸਿੱਖ ਲੈ, ਵੇਖ ਐਕਟਰ ਬਣਨਾ ਕੁਝ ਮਾਮਾ ਜੀ ਦਾ ਵਾਲਾ ਨਹੀਂ ਹੈ, ਕੁਝ ਸਿੱਖ ਲੈ। ਠੀਕ ਹੈ, ਹਾਂ ਬੋਲ। ਖੀਰ? ਹਾਂ ਜੋਤੀ। ਉਹ ਇੱਕ ਗੱਲ ਕਰਨੀ ਸੀ। ਕੀ ਗੱਲ ਕਰਨੀ ਸੀ? ਵੇਖੋ, ਤੁਹਾਡੇ ਤੋਂ ਵੱਧ ਮੇਰੇ ਲਈ ਕੋਈ ਵੀ ਨਹੀਂ। ਅੱਛਾ। ਤੇ ਇਹ ਕਰ ਤੇ ਇਹਦੀਆਂ ਪਰੰਪਰਾਵਾਂ ਮੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰੀਆਂ ਨੇ। ਗੱਲ ਕੀ ਹੈ, ਗੱਲ ਤੇ ਦੱਸ। ਵੇਖੋ, ਅੱਜ ਮੈਂ ਸਾਲਨ ਬਣਾਉਂਦੀ ਪਈ ਸੀ ਤੇ ਉਹਦੇ ਵਿੱਚ ਮੈਂ 6 ਬੋਟੀਆਂ। ਠੀਕ, ਇਸ ਤਰ੍ਹਾਂ ਤੂੰ ਕਰਨਾ। ਠੀਕ, ਤੇਰੀ ਮਿਹਰਬਾਨੀ। ਹੁਣ ਦੁਬਾਰਾ ਕਰਨੀ ਦੁਬਾਰਾ ਤੇ ਕਰਨੀ ਬੇ। ਹਾਂ ਚੱਲ ਆ ਜਾ। ਠੀਕ, ਬੋਲੋ ਬੜਾ ਸਾਹਿਬ, ਰੋਟੀ ਲੈ ਕੇ ਗਏ। ਖੀਰ? ਹਾਂ ਜੁਲਸੀ। ਉਹ ਇੱਕ ਗੱਲ ਕਰਨੀ ਸੀ। ਬੋਲ, ਕੀ ਗੱਲ ਹੈ? ਵੇਖੋ, ਤੁਹਾਡੇ ਤੋਂ ਵੱਧ ਮੇਰੇ ਲਈ ਕੋਈ ਵੀ ਨਹੀਂ। ਇਹ ਗੱਲ ਤੇ ਮੈਂ ਜਾਣਦਾ ਹਾਂ। ਇਹ ਕਰ ਤੇ ਇਹਦੀਆਂ ਪਰੰਪਰਾਵਾਂ ਮੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰੀਆਂ ਨੇ। ਪਰ ਗੱਲ ਕੀ ਹੋਈ ਹੈ? ਵੇਖੋ, ਅੱਜ ਮੈਂ ਸਾਲਨ ਬਣਾਉਂਦੀ ਪਈ ਸੀ ਤੇ ਉਹਦੇ ਵਿੱਚ ਮੈਂ 6 ਬੋਟੀਆਂ ਪਾਈਆਂ ਨੇ ਤੇ 2 ਬਾਕੀ ਰਹਿ ਗਈਆਂ ਨੇ, 4 ਤੇ ਬਾਕੀ ਪੂਰੇ ਛੇਕੀ। ਜਿਨ੍ਹਾਂ ਬੱਚਿਆਂ ਨੂੰ ਮੈਂ ਸਾਰੀ ਜ਼ਿੰਦਗੀ ਆਪਣਾ ਖੂਨ ਪਿਆਉਂਦਾ ਰਿਹਾ, ਅੱਜ ਉਹ ਇੱਕ ਬੋਟੀ ਵਾਸਤੇ ਮੈਨੂੰ ਮਾਰਨ ਤੁਲੇ। ਮੈਂ ਜਾਣਦਾ ਬਾਜੀ ਤੁਸੀਂ ਬੋਟੀਆਂ ਨਹੀਂ ਖਾਧੀਆਂ, ਲੇਕਿਨ ਲੇਕਿਨ ਕੀ ਮੇਰੇ ਵਾਸਤੇ ਇੱਕੋ ਹੀ ਬੋਟੀ ਕਾਫੀ ਹੈ ਪੁੱਤਰ, ਮੈਂ 2 ਕਿਉਂ ਖਾਵਾਂਗਾ? ਕਿਉਂ ਜੇ ਤੁਹਾਡਾ ਢਿੱਡ ਬਹੁਤ ਵੱਡਾ ਜੇ। ਤੂੰ ਕੀ ਕਹਿ ਰਹੀ ਹੈ? ਠੀਕ ਹੀ ਤਾਂ ਕਹਿ ਰਹੀ ਹੈ, ਬਚਪਨ ਵਿੱਚ ਸਾਡੀ ਮਾਂ ਦੀ ਰੋਟੀ ਵੀ ਖਾ ਜਾਂਦਾ ਸੀ। ਉਹ ਤਾਂ ਮੈਂ ਕਮਰਾ ਲੌਕ ਕਰਕੇ ਖਾਂਦਾ ਸੀ ਤਾਂ ਬਚ ਗਿਆ, ਵਰਨਾ ਸਾਡੇ ਬਾਕੀ ਦੇ 6 ਭੈਣ ਭਰਾ ਇਹਨਾਂ ਦੀ ਗੰਦੀ ਨੀਅਤ ਦੀ ਵਜ੍ਹਾ ਤੋਂ ਭੁੱਖ ਨਾਲ ਹੀ ਮਰ ਗਏ ਸਨ। ਉਥਮ ਉਥਮ, ਕੀ ਹੋਇਆ ਜੇ ਮੈਂ ਥੋੜਾ ਬਹੁਤਾ ਖਾ ਲੈਣਾ? ਥੋੜਾ ਜਿਹਾ ਬਹੁਤਾ? 25 ਆਂਡੇ, 2 ਡਬਲ ਰੋਟੀਆਂ, 2.5 ਕਿਲੋ ਦੁੱਧ, 100 ਰੁਪਏ ਦਾ ਫਰੂਟ,
ਪਰਾਠੇ ਤੇ ਦਿਨ ਦਾ 3 ਕਿਲੋ ਗੋਸ਼ਤ ਥੋੜਾ ਹੁੰਦਾ ਏ। ਤੇ ਕੀ ਮੈਂ ਭੁੱਖਾ ਮਰ ਜਾਵਾਂ? ਭੁੱਖ ਨਾਲ ਤੇ ਨਹੀਂ, ਪਰ ਇੱਕ ਦਿਨ ਹਾਰਟ ਅਟੈਕ ਨਾਲ ਜ਼ਰੂਰ ਮਰ ਜਾਓਗੇ। चल शुरू करा। ਕੀ ਹਾਲ ਬਣਾਇਆ? ਕੁਝ ਨਾ ਪੁੱਛੋ, ਸਾਡਾ ਤੇ ਬੇੜਾ ਹੀ ਗਰਕ ਹੋ ਗਿਆ। ਪਰ ਹੋਇਆ ਕੀ ਸਰ, ਕੁਝ ਦੱਸੋ ਤੇ ਸਹੀ। ਸਾਨੂੰ ਕੀ ਪਤਾ ਸੀ ਬੌਸ ਦੇ ਲੋਕਾਂ ਨੂੰ ਇੰਨੀ ਛੇਤੀ ਅਕਲ ਆ ਜਾਏਗੀ? ਕਿਹੜੀ ਅਕਲ ਤੇ ਸਰ, ਤੁਸੀਂ ਕੁਝ ਖੁੱਲ੍ਹ ਕੇ ਦੱਸੋ, ਗੱਲ ਕੀ ਹੈ? ਮਤਲਬ ਹੈ ਲੋਕਾਂ ਨੇ 17+ ਰੱਦ ਕਰ ਦਿੱਤਾ। ਇੱਕ ਮਿਹਰਬਾਨੀ ਕਰ ਤੇ ਆਪਣਾ ਪਹਿਲਾ ਪਾਕਿਸਤਾਨੀ ਮੈਰੀ ਡਰਾਮਾ ਲੈ ਆਵੇਗਾ, ਮੇਰੀ ਨੌਕਰੀ ਬਚ ਜਾਏਗੀ। ਮੈਨੇ ਮੇਰੀ ਨੌਕਰੀ ਤੇ ਕੀ ਸਰ, ਉਹ ਜਿਹੜਾ ਮੇਰੇ ਕੋਲ ਪੁਰਾਣਾ ਪਾਕਿਸਤਾਨੀ ਡਰਾਮਾ ਸੀ ਨਾ ਸਰ, ਉਹ ਪੁਰਾਣੀ ਡੀਵੀ ਜਿਹੜੀ ਸੀ ਨਾ ਸਰ, ਸਰ ਮੈਂ ਤੇ ਉਹਦੇ ਤੇ 17+ ਬਣਾਤਾ ਹੈ। ਸਰ ਮੈਂ ਤੇ ਉਹਦੇ ਤੇ 17+ ਬਣਾਤਾ ਹੈ।